खालसा जी वाहेगुरु जी का खालसा वाहेगुरु जी की फतेह। शहीदां दा दर्जा बहुत ही महत्व वाला ते बहुत उच्चा हुंदा है। गुरमत ते सिख परंपरा विच शहीद जदों शहीद हुंदा है ते वो सच लई गुरु लई पंथ लई सरबत दे भले लई अपने आप नूं वारदा है। वो अपने शरीर नूं सच तो दी वार दिंदा है, गवाही दिंदा है अपने शरीर दी अर्पित करके। वो सचेत तौर ते इतिहास विच जो अकाल पुरख दी रजा दे खिलाफ गर्जी हो रही हुंदी आ, जुल्म हो रहा हुंदा, कूड़ फैलाया जा रहा हुंदा आ, उस सचेत तौर ते दखलअंदाजी करके इतिहास विच अपनी शहादत ना उहदा राह उहदा महान मोड़दा आ। ते ये जो शहीद करदा आ वो तां ही करदा आ सिक्खी च कि गुरु दी उत्ते बख्शिश हुंदी आ, किरपा हुंदी आ, ये रुतबा बख्शिश वालिआं नूं मिलदा आ, होरां नूं नहीं मिलदा। पिछे जे मैं एक समागम ते गया ते उत्थे किसे एक लीडर ने पंथिक लीडर ने गल कीती कि असीं इन्नियां शहादतां देतियां इच्चों की मिलिया की खटिया। ते कई बंदे इस तरह दीआं वी गल्लां करदे ने कि नौजवान जज्बात च आ के ज़्यादा गर्म हो के इधर नूं तुर पैंदे आ, सोचदे नहीं। ये जड़ियां गल्लां आ कि नहीं शहादत नूं इस तरीके नाल उहदी व्याख्या करनी, इन्नियां छोटे लैवल ते लियाउणा, ये बहुत ही मंदभागा है। शहादत तां गुरु दा बख्शिया होया रुतबा आ, इहनूं कोई अपने आप नहीं लै सकदा, जिन्नी मर्जी कोशिश कर ले। ना कोई शहीद दी नकल कर सकदा आ, वह भी जिन्नी मर्जी कोशिश कर ले। ये सारा कुछ उत्तों ही गुरु वालों ही आउंदा आ, संगत दी किरपा नाल ही आउंदा आ। ते आपां देखिए कि शहीद अजीत सिंह होणा नूं अज आपां सारे याद करदे आ, ते रहिंदे समें तक इहनां नूं याद करना आ सारिआं ने। इहो जिहे समें आउंदे कई वार कोई भी नहीं हुंदा, कई वार थोड़े हुंदे, हौली हौली ज़्यादा हो जाने हुंदे, क्योंकि सच सच ही हुंदा आ। अपना फर्ज बनता जो सच दे पांदी आ पंथ दर्दी आ कि इहो जिहे समयां च अपने सच ते खड़े रहना, उत्ते पहरा देना जिम्मेवारी नाल, ते पम्मा एक या दस या थोड़े या सदा ही कोशिश करते रहना ते गुरु अगे अरदास करना। गुरु आप ही कला वरता ते लोगों जड़ियाँ मासस होंदियाँ आ, आम लोग होंदे, उन्होंने गुरु की कला राही समझ आता है। पर अपना हुंदा कि आप सदा ही अपना फर्ज करना जो सच ते पहरा देना। तो जिहड़ा यह संघर्ष लड़िया गया जिहदे मोढ़ी शहीद संत जरनैल सिंह भिंडरांवाले आ ते उन्हां दे नक्शे कदम ते चलदे नौजवानां ने शहादतां दित्तियां, यह गुरु ग्रंथ लई गुरु पंथ लई लड़िया गया सी, सरबत दे भले लई अकाल पुरख दे रजा नूं लागू करन लई। ते भाई अजीत सिंह हुणी भी उहदे ही पांदी, असीं सारे उस राह ते चलण वाले आ जिन्हां ते बख्शिश होई, उन्हां नूं शहादत मिल गई। साढ़े अर्गे अज भी उस राह ते तुरन की कोशिश कर रहे हैं ते शहीदां नूं याद कर रहे हैं। ते हुण दे समयां च सानू इत्थों की सिक्ख्या लैनी चाहीदी है कि उन्होंने जिहड़ी अपनी शहादत दित्ती इस राह नूं रचनाया गुरु पंथ दे राह नूं, कि अज दे समयां च सानू की करना चाहीदा है। जिवें वीर मलकीत सिंह हुणा ने गल कीती कि जिद्दां दे हुण समें आ, हुण जिहड़े राज आ स्टेट आ उहनां कोल साधन बहुत ज़्यादा ने तुहाडे मनां ते तुहाडे तनां ते काबू करन दा, जिहड़े सोशल मीडिया आ हर तरहां दा मीडिया आ
ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਆਪਣੇ ਹਰ ਤਰ੍ਹਾਂ ਦੀ ਸੋਚਣ ਦੇ ਤਰੀਕੇ, ਅਹਿਸਾਸ ਕਰਨ ਦੇ ਤਰੀਕੇ ਉਹਨਾਂ 'ਤੇ ਵੀ ਆਪਣੇ ਫੋਨਾਂ ਰਾਹੀਂ, ਆਪਣੇ ਨੈੱਟ ਰਾਹੀਂ ਆਪਣੇ 'ਤੇ ਅਸਰਅੰਦਾਜ਼ ਹੋ ਰਹੇ ਆ। ਅਤੇ ਖਾਲਸੇ ਦਾ ਮੁੱਢਲਾ ਇੱਕ ਫਰਜ਼ ਅਤੇ ਸਿਧਾਂਤ ਹੈ ਕਿ ਸੁਤੰਤਰ ਰਹਿਣਾ, ਸੁਤੰਤਰ ਵਿਚਰਨਾ, ਆਪਣੇ ਆਪ ਨੂੰ ਹਰ ਤਰੀਕੇ ਦੇ ਜੋ ਦੁਨੀਆ ਦੇ ਪ੍ਰਭਾਵਾਂ ਤੋਂ ਆਜ਼ਾਦ ਰੱਖਣਾ, ਉਹ ਪਹਿਲੀ ਗੱਲ ਆ। ਉਹ ਆਜ਼ਾਦ ਅਸੀਂ ਤਾਂ ਹੀ ਰੱਖ ਸਕਾਂਗੇ ਜੇ ਅਸੀਂ ਗੁਰੂ ਦੀ ਸ਼ਰਨ 'ਚ ਆਈਏ। ਅਤੇ ਗੁਰੂ ਦੀ ਸ਼ਰਨ 'ਚ ਆਉਣ ਦਾ ਮਤਲਬ ਇਹ ਆ ਕਿ ਅਸੀਂ ਜੋ ਗੁਰੂ ਨੇ ਸਾਨੂੰ ਸੰਸਥਾਵਾਂ ਦਿੱਤੀਆਂ, ਜੋ ਗੁਰੂ ਨੇ ਸਾਨੂੰ ਯੁਗਤਾਂ ਦਿੱਤੀਆਂ, ਜੋ ਗੁਰੂ ਨੇ ਸਾਨੂੰ ਰਾਹ ਦੱਸੇ, ਪਰੰਪਰਾ ਦਿਖਾਈ ਆ, ਉਹ 'ਤੇ ਤੁਰੀਏ, ਅੱਜ ਦੇ ਸਮੇਂ 'ਚ ਉਹਨੂੰ ਅਪਣਾਈਏ ਅਤੇ ਰਾਹ ਅੱਗੇ ਕੱਢੀਏ। ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਆ ਕਿ ਤੁਸੀਂ ਜਿੱਦਾਂ ਪਿੰਡ ਹੋ, ਇੱਕ ਗੁਰੂ ਘਰ ਆ, ਪਿੰਡ ਆ, ਇਹ ਆਪਣਾ ਮੁੱਢਲੀ ਇਕਾਈ ਆ, ਇੱਥੋਂ ਆਪਾਂ ਤੁਰ ਸਕਦੇ ਹਾਂ। ਤੁਸੀਂ ਗੁਰੂ ਆਸ਼ੇ ਅਨੁਸਾਰ, ਸਿੱਖ ਪਰੰਪਰਾ ਨੂੰ ਸਾਹਮਣੇ ਰੱਖ ਕੇ ਅਤੇ ਗੁਰੂ ਸਿਧਾਂਤ ਅਨੁਸਾਰ ਕੁਛ ਗੱਲਾਂ ਕਰ ਸਕਦੇ ਹੋ, ਜਿਹੜੀਆਂ ਬਹੁਤ ਹੀ ਬੁਨਿਆਦੀ ਗੱਲਾਂ ਆ ਜਿਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਣਗੇ। ਆਪਾਂ ਦੇਖਦੇ ਹਾਂ ਕਿ ਪਿਛਲੇ ਸਮੇਂ ਤੋਂ ਆਪਾਂ ਲਗਾਤਾਰ ਇੱਕ ਤਰੀਕੇ ਨਾਲ ਚੱਲੇ ਆਉਂਦੇ ਹਾਂ, ਕਿਸੇ ਹੋਰ ਪ੍ਰਬੰਧ ਦੇ, ਕਿਸੇ ਹੋਰ ਰਾਜ ਦੇ, ਕਿਸੇ ਹੋਰ ਸਿਸਟਮ ਦੇ ਦਿੱਤੇ ਹੋਏ ਪ੍ਰਬੰਧਾਂ ਅਨੁਸਾਰ ਅਸੀਂ ਚੱਲੇ ਆਉਂਦੇ ਹਾਂ। ਅਸੀਂ ਹਰ ਤਰੀਕੇ ਦੀਆਂ ਵੋਟਾਂ ਲੜੀ ਜਾਂਦੇ ਹਾਂ, ਅਸੀਂ ਧੜਿਆਂ 'ਚ ਵੰਡੇ ਹੋਏ ਹਾਂ, ਸਾਡੇ 'ਚ ਨਿੱਜਵਾਦ ਪਦਾਰਥਵਾਦ ਕਿਵੇਂ ਭਾਰੂ ਹੋਇਆ ਆ, ਸਾਡੇ ਕਿੰਨੇ ਮਸਲੇ ਆ, ਪੰਜਾਬ ਦੇ ਪੰਥ ਦੇ, ਸਾਡੇ ਪ੍ਰਵਾਸ ਦਾ ਮਸਲਾ ਆ, ਸਾਡੇ ਖੇਤੀਬਾੜੀ ਦਾ ਮਸਲਾ, ਪਾਣੀ ਦਾ ਮਸਲਾ ਆ, ਵਾਤਾਵਰਨ ਦਾ ਮਸਲਾ ਆ, ਨਸ਼ਿਆਂ ਦਾ ਮਸਲਾ ਆ, ਹਰ ਪਾਸੇ ਦੇਖੋ ਮਸਲੇ ਹੀ ਮਸਲੇ ਆ। ਅਤੇ ਪੰਥ 'ਤੇ ਬਾਹਰੋਂ ਵੀ ਬਹੁਤ ਹਮਲੇ ਹੋ ਰਹੇ ਆ ਤੁਹਾਡੀ ਹੋਂਦ ਹਸਤੀ ਮਿਟਾਉਣ ਨੂੰ। ਉਹ ਪਹਿਲਾਂ ਸੀ, ਉਹ ਹੋਰ ਵੀ ਇੱਕ ਬੜੇ ਸੂਖਮ ਤਰੀਕੇ ਨਾਲ ਹੁਣ ਹੋ ਰਹੇ ਆ। ਅਤੇ ਇਹਦੇ ਵਿੱਚ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਗੁਰੂ ਦੀਆਂ ਸਾਡੇ 'ਤੇ ਬਖਸ਼ਿਸ਼ਾਂ ਵੀ ਬਹੁਤ ਆ, ਪਰ ਅਸੀਂ ਪੂਰੇ ਕਾਮਯਾਬ ਨਹੀਂ ਹੋ ਰਹੇ। ਸਾਨੂੰ ਲੱਗ ਰਿਹਾ ਕਿ ਅਸੀਂ ਇੰਨਾ ਕੁਛ, ਹਰ ਜਦੋਂ ਕੋਈ ਉਭਾਰ ਉੱਠਦਾ ਆ, ਮੂਵਮੈਂਟ ਉੱਠਦੀ ਆ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ, ਅੱਗੇ ਆਉਂਦੇ ਹਾਂ, ਆਪਾਂ ਬਾਹਰਲੇ ਵੀ ਆ ਜਾਂਦੇ ਹਾਂ, ਇੰਨਾ ਜ਼ਿਆਦਾ ਅਸੀਂ ਧਰਮ ਦੇ ਖੇਤਰ 'ਚ ਕੰਮ ਕਰਦੇ ਹਾਂ, ਸਮਾਜ ਦੇ ਖੇਤਰ 'ਚ ਕੰਮ ਕਰਦੇ ਹਾਂ, ਕਿ ਅਸੀਂ ਕੁਛ ਸਿੱਟਿਆਂ 'ਤੇ ਨਹੀਂ ਪਹੁੰਚਦੇ। ਹੁਣ ਵੀ ਜੇ ਆਪਾਂ ਸਮੁੱਚੇ ਪੰਥ ਵਿੱਚ ਪੰਜਾਬ 'ਚ ਦੇਖੀਏ, ਅਸੀਂ ਸਾਰੇ ਥਾਂ ਵਿਚਰ ਰਹੇ ਹਾਂ, ਗੱਲ ਕਰ ਰਹੇ ਹਾਂ ਸੰਗਤ ਨਾਲ, ਤਾਂ ਉੱਥੇ ਇਹੀ ਗੱਲ ਆਉਂਦੀ ਆ ਕਿ ਕੁਛ ਬਣ ਕਿਉਂ ਨਹੀਂ ਰਿਹਾ। ਅਸੀਂ ਵਾਰ ਵਾਰ ਕੋਸ਼ਿਸ਼ ਕਰਦੇ ਹਾਂ, ਬੜਾ ਊਰਜ਼ਾ ਲਾਉਂਦੇ ਹਾਂ, ਬਹੁਤ ਕੁਛ ਕਰਦੇ ਆ ਨੌਜਵਾਨ, ਤਾਂ ਫਿਰ ਉੱਥੇ ਰਿਜ਼ਲਟ ਨਹੀਂ ਕੋਈ ਨਿਕਲਦਾ। ਕੋਈ ਨਵੇਂ ਲੀਡਰ ਆ ਜਾਂਦੇ, ਉਹਦੇ ਪਿੱਛੇ ਤੁਰ ਪੈਂਦੇ, ਨਵੀਂ ਪਾਰਟੀ ਆ ਜਾਂਦੀ, ਉਹਦੇ ਪਿੱਛੇ ਤੁਰ ਪੈਂਦੇ, ਰਿਜ਼ਲਟ ਉੱਥੇ ਦਾ ਉੱਥੇ ਹੀ ਆਉਂਦਾ ਆ, ਸਿਆਸਤ 'ਚ ਵਿੱਚ ਵੀ, ਧਰਮ ਵਿੱਚ ਵੀ, ਹਰ ਪੱਖੇ, ਕਿ ਖੜੋਤ ਉੱਥੇ ਫਿਰ ਆ ਜਾਂਦੀ ਹੈ। ਇਹ ਸਾਨੂੰ ਬੁਨਿਆਦਾਂ ਦੇਖਣੀਆਂ ਪੈਣਗੀਆਂ। ਜਿਹੜੇ ਤਰੀਕੇ ਅਸੀਂ ਤੁਰੇ ਆਉਂਦੇ ਹਾਂ ਉਹ ਸਾਡੇ ਤਰੀਕੇ ਨਹੀਂ ਗਏ, ਉਹ ਜਿਨ੍ਹਾਂ ਦਾ ਰਾਜ ਆ ਉਹਨਾਂ ਦੇ ਤਰੀਕੇ ਆ। ਉਹ ਅੰਗਰੇਜ਼ਾਂ ਵੇਲਿਆਂ ਤੋਂ ਜਦੋਂ ਉਹਨਾਂ ਨੇ ਸਿੱਖ ਰਾਜ ਨੂੰ ਹਰਾਇਆ, ਸਾਨੂੰ ਗੁਲਾਮ ਬਣਾਇਆ, ਸਾਡੇ ਗਿਆਨ ਪ੍ਰਬੰਧ ਵੀ ਤੋੜ ਦਿੱਤਾ, ਸਾਡਾ ਪਰੰਪਰਾ ਤੋੜ ਦਿੱਤੀ, ਉਦੋਂ ਬਾਅਦ ਜੋ ਸਾਡੇ 'ਤੇ ਲਾਗੂ ਕੀਤਾ ਉਹੀ ਇਸ ਵਿਪਰ ਤਖਤ ਨੇ ਲਾਗੂ ਕੀਤਾ, ਉਹਦੇ ਪ੍ਰਬੰਧ 'ਚ ਹੀ ਅਸੀਂ ਵਿਚਰੀ ਜਾ ਰਹੇ ਹਾਂ। ਆ ਜਿੰਨੀਆਂ ਪੰਚਾਇਤਾਂ ਤੋਂ ਲੱਗ ਕੇ ਉੱਪਰ ਤੱਕ ਇਲੈਕਸ਼ਨਾਂ, ਅਗਵਾਈ ਚੁਣਨ ਦੇ ਤਰੀਕੇ ਆਪਾਂ ਇਹ ਅਪਣਾ ਲਏ ਨੇ, ਫੈਸਲੇ ਕਰਨ ਦੇ ਤਰੀਕੇ ਆਪਾਂ ਬਹੁਮਤ ਵਾਲੇ ਅਪਣਾ ਲਏ ਆ, ਲੀਡਰ ਉਹ ਆਪਣੇ 'ਤੇ ਆਪਣੇ ਪ੍ਰਬੰਧਾਂ ਰਾਹੀਂ ਥੋਪ ਰਹੇ ਆ, ਕੋਈ ਪੰਚਾਇਤ ਰਾਹੀਂ ਥੋਪ ਰਹੇ ਆ, ਕੋਈ ਹੋਰ ਤਰ੍ਹਾਂ ਦੀਆਂ ਇਲੈਕਸ਼ਨਾਂ ਰਾਹੀਂ ਥੋਪ ਰਹੇ ਆ। ਇੱਥੋਂ ਤੱਕ ਕਿ ਧਰਮ ਵਿੱਚ ਵੀ ਆਪਾਂ ਇਲੈਕਸ਼ਨਾਂ ਰਾਹੀਂ ਚੋਣਾਂ ਕਰੀ ਜਾ ਰਹੇ, ਜਦਕਿ ਆਪਾਂ ਦੇਖੀਏ ਆਪਣੇ ਇਤਿਹਾਸ ਵੱਲ, ਪਰੰਪਰਾ ਵੱਲ ਜਾਈਏ, ਤਾਂ ਸਿੱਖਾਂ ਵਿੱਚ, ਗੁਰਮਤ ਵਿੱਚ ਜਿਹੜੀ ਚੋਣ ਕਰਨ ਦੀ, ਆਪਣੇ ਲੀਡਰ ਚਰਨ ਚੁਣਨ ਦੀ ਜਿਹੜੀ ਪਰੰਪਰਾ ਆ, ਤਰੀਕਾ ਆ, ਉਹ ਬਿਲਕੁਲ ਇਸ ਤਰ੍ਹਾਂ ਦਾ ਨਹੀਂ ਗਾ। ਉਹ ਪੰਚ ਪ੍ਰਧਾਨੀ ਪ੍ਰਣਾਲੀ ਵਾਲਾ ਆ, ਗੁਰਮਤੇ ਰਾਹੀਂ, ਗੁਣਾਂ ਰਾਹੀਂ ਸੰਗਤ 'ਚੋਂ ਬੰਦਿਆਂ ਨੇ ਅੱਗੇ ਆਉਣਾ ਆ। ਜਿੱਦਾਂ ਤੁਸੀਂ ਪਿੰਡ 'ਚੋਂ ਆ, ਪਿੰਡ 'ਚੋਂ ਜਿਹੜੇ ਸਭ ਤੋਂ ਬਿਹਤਰ ਗੁਰਸਿੱਖ ਨੇ, ਸਭ ਤੋਂ ਬੰਦੇ, ਸਭ ਤੋਂ ਵਧੀਆ ਕਰੈਕਟਰ ਵਾਲੇ, ਇਮਾਨਦਾਰ, ਜ਼ਿੰਮੇਵਾਰ ਬੰਦੇ ਆ, ਉਹ ਅੱਗੇ ਆਉਣੇ ਚਾਹੀਦੇ ਆ, ਗੁਰਦੁਆਰੇ ਪ੍ਰਬੰਧ 'ਚ ਵੀ ਅਤੇ ਪੰਚਾਇਤ ਵਿੱਚ ਵੀ। ਹੁਣ ਹੁੰਦਾ ਕੀ ਆ, ਆਉਂਦੇ ਉਹ ਆ ਜਿਨ੍ਹਾਂ ਕੋਲ ਪੈਸਾ ਆ, ਜ਼ੋਰ ਆ, ਜ਼ਬਰ ਆ, ਜਿਨ੍ਹਾਂ ਦੇ ਕਿਤੇ ਜੁਗਾੜ ਆ, ਲਿੰਕ ਆ, ਜਿਹੜੇ ਚਲਾਕ ਆ, ਬਹੁਤ ਵਧੀਆ ਬੋਲਦੇ ਨੇ,
ਇਹੋ ਜਿਹੇ ਬੰਦੇ ਸਾਰੇ ਥਾਂ ਥੱਲੇ ਤੋਂ ਲੱਗ ਕੇ ਉੱਪਰ ਤੱਕ ਇਹੀ ਆ। ਉਹਨਾਂ ਦਾ ਆਪਣੇ ਤੱਕ ਹੀ ਮਤਲਬ ਹੁੰਦਾ, ਆਪਣੇ ਘਰ ਤੱਕ, ਆਪਣੇ ਨਿੱਜ ਤੱਕ, ਆਪਣੇ ਧੜਿਆਂ ਤੱਕ, ਆਪਣੀਆਂ ਪਾਰਟੀਆਂ ਤੱਕ ਉੱਪਰ। ਹੋਰ ਉਹਨਾਂ ਦਾ ਕੋਈ ਪੰਥ ਪੰਜਾਬ ਨਾਲ ਕਿਸੇ ਦਾ ਕੋਈ ਮਤਲਬ ਨਹੀਂ ਹੁੰਦਾ, ਕੀ ਪੰਚਾਇਤਾਂ ਤੋਂ ਲੱਗ ਕੇ ਜ਼ਿਲ੍ਹਾ ਪ੍ਰੀਸ਼ਦ, ਕੀ MLA, ਕੀ ਇੱਥੋਂ ਤੱਕ ਕਿ ਸਾਡੇ ਧਰਮ ਵਾਲੀਆਂ ਜਿਹੜੀਆਂ ਪੁਜ਼ੀਸ਼ਨਾਂ ਉਹਨਾਂ ਵਿੱਚ ਵੀ ਇਹੋ ਜਿਹੇ ਬੰਦੇ ਆਈ ਜਾਂਦੇ ਆ। ਇਹ ਉਹਨਾਂ ਦੇ ਤਰੀਕੇ ਨਾਲ ਚੁਣ ਅਸੀਂ ਅਪਣਾ ਲਏ ਤਾਂ ਇਹ ਸਾਡੀ ਅੱਜ ਦੀ ਸਥਿਤੀ ਹੈ। ਇੱਥੇ ਸਾਨੂੰ ਚਾਹੀਦਾ ਕਿ ਅਸੀਂ ਤੁਸੀਂ ਆਪਣੇ ਪਿੰਡਾਂ ਤੋਂ, ਗੁਰੂ ਘਰਾਂ ਤੋਂ ਸ਼ੁਰੂ ਕਰੋ ਕਿ ਜਿਹੜੇ ਫੈਸਲੇ ਲੈਣੇ ਆ ਉਹ ਗੁਰਮਤੇ ਅਨੁਸਾਰ ਕਰੋ, ਸਾਰਿਆਂ ਦੀ ਸ਼ਮੂਲੀਅਤ ਨਾ ਕਰੋ। ਕਿਸੇ ਬੰਦੇ ਦਾ ਨਹੀਂ ਹੱਕ ਕਿ ਤੁਹਾਡੇ ਦੇ ਉੱਤੋਂ ਆ ਕੇ ਕੋਈ ਲੀਡਰ ਤੁਹਾਡੇ ਤੋਂ ਥੋਪਿਆ ਜਾਵੇ, ਕੋਈ ਨਹੀਂ ਕਰ ਸਕਦਾ। ਜੇ ਤੁਸੀਂ ਸਚੇਤ ਹੋਵੋ, ਜਥੇਬੰਦ ਹੋਵੋ ਅਤੇ ਗੁਰੂ ਦੇ ਹਜ਼ੂਰੀ 'ਚ ਫੈਸਲਾ ਲਓ ਕਿ ਅਸੀਂ ਫੈਸਲੇ ਇੱਦਾਂ ਲੈਣੇ ਆ, ਅਸੀਂ ਇਸ ਪਿੰਡ ਦੇ ਫੈਸਲੇ ਜਿਹੜੇ ਸਭ ਤੋਂ ਬਿਹਤਰ ਗੁਰਸਿੱਖ ਨੇ, ਸਭ ਤੋਂ ਬਿਹਤਰ ਇਨਸਾਨ ਨੇ ਇਸ ਪਿੰਡ ਦੇ, ਉਹਨਾਂ ਨੂੰ ਚੁਣਨਾ ਆ। ਉਹਨਾਂ 'ਚੋਂ 5 ਸਿੰਘ ਚੁਣੋ ਗੁਰਮਤੇ ਰਾਹੀਂ, ਸਾਰੇ ਪਿੰਡ ਦੀ ਇੱਕ ਸਾਂਝੀ ਰਾਏ ਬਣਾ ਕੇ, ਰਾਏ ਹਰੇਕ ਮਸਲੇ ਬਾਰੇ ਰਾਏ ਬਣਾ ਸਕਦੇ ਹੋ। ਕੀ ਤੁਸੀਂ ਪਿੰਡ ਦਾ ਕੋਈ ਵੀ ਮਸਲਾ ਆ, ਕੋਈ ਭਵਾਂ ਕੋਈ ਨਿੱਜੀ ਮਸਲਾ ਆ, ਕੋਈ ਲੜਾਈ ਆ, ਝਗੜਾ ਆ, ਕੋਈ ਖੇਤੀਬਾੜੀ ਦਾ ਮਸਲਾ ਜਾਂ ਕੋਈ ਸਿਆਸਤ ਦਾ ਮਸਲਾ ਜਾਂ ਧਰਮ ਦਾ ਮਸਲਾ, ਉਹ ਫੈਸਲੇ ਲੈਣ ਪਿੰਡ ਵਾਲੇ ਕਿ ਜਿਹੜੇ 5 ਸਿੰਘ ਨੇ ਚੁਣੇ, ਕਿ ਹਰੇਕ ਮਸਲੇ ਬਾਰੇ ਤੁਸੀਂ ਕੀ ਰਣਨੀਤੀ ਅਪਣਾਉਣੀ ਹੈ। ਕੋਈ ਹੋਰ ਪਾਰਟੀ, ਕੋਈ ਹੋਰ ਤੜਾ ਕੇ ਜਾਂ ਸਰਕਾਰ ਨਾ ਤੁਹਾਨੂੰ ਦੱਸੇ ਕਿ ਇਵੇਂ ਕਰੇ, ਇਹ ਤਰੀਕਾ ਆ। ਇਸੇ ਤਰੀਕੇ ਨਾਲ ਤੁਸੀਂ ਆਪਣੀ ਅਗਵਾਈ ਚੁਣੋ। ਜੇ ਤੁਸੀਂ ਇਹ ਦੋ ਕੰਮ ਕਰ ਲਓ, ਆਪਣੇ ਫੈਸਲੇ ਲੈਣ ਦਾ ਤਰੀਕਾ ਜੋ ਗੁਰੂ ਨੇ ਸਾਨੂੰ ਗੁਰਮਤੇ ਦਾ ਦਿੱਤਾ ਸੀ, ਸਾਰਿਆਂ ਦੀ ਰਾਏ ਸਾਂਝੀ ਕਰਕੇ ਇੱਕ ਰਾਏ ਬਣਾਉਣੀ, ਉਹ ਕਰ ਲਓ। ਅਤੇ ਪੰਚ ਪ੍ਰਧਾਨੀ ਪ੍ਰਣਾਲੀ ਨਹੀਂ, 5 ਸਿੰਘ ਜਿਹੜੋ ਸਭ ਤੋਂ ਯੋਗ ਅਤੇ ਸਭ ਤੋਂ ਬਿਹਤਰ ਕਰੈਕਟਰ ਨੇ, ਉਹਨਾਂ ਨੂੰ ਅੱਗੇ ਲਿਆਓ ਅਤੇ ਸਾਡੇ ਸਾਰੇ ਮਸਲਿਆਂ ਦਾ ਹੱਲ ਸ਼ੁਰੂ ਹੋ ਜਾਂਦਾ ਆ। ਹਰ ਤਰੀਕੇ ਦਾ ਰਾਜ ਆ ਪੰਜਾਬ ਵਿੱਚ, ਰਾਜ ਪਿੰਡ ਵਿੱਚ ਰਾਜ, ਅਤੇ ਸਾਡਾ ਆਜ਼ਾਦ ਰਾਜ ਇੱਥੋਂ ਸ਼ੁਰੂ ਹੁੰਦਾ, ਇਹ ਦੋ ਬੁਨਿਆਦੀ ਗੱਲਾਂ ਤੋਂ, ਫੈਸਲੇ ਲੈਣ ਦਾ ਤਰੀਕਾ ਅਤੇ ਅਗਵਾਈ ਚੁਣਨ ਦਾ ਤਰੀਕਾ। ਇਹ ਜੋ ਸਾਡੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਇਹ ਵੀ ਇਹ ਗੱਲਾਂ ਲਾਗੂ ਕਰਨ ਕੇ ਹੀ ਦਿੱਤੀਆਂ ਆ ਕਿ ਅਸੀਂ ਆਪਣੇ ਵੱਲ ਨੂੰ ਮੁੜੀਏ, ਆਪਣੀ ਜੜ੍ਹਾਂ ਵੱਲ ਨੂੰ ਮੁੜੀਏ, ਆਪਣੇ ਆ ਕਿਸਮਤ ਦਾ ਆਪ ਫੈਸਲਾ ਕਰੀਏ। ਇਸ ਕਰਕੇ ਮੇਰੀ ਤਾਂ ਬੇਨਤੀ ਇਹ ਹੈ ਕਿ ਆਪਾਂ ਜਿਹੜਾ ਤੁਸੀਂ ਬਰਸੀ ਮਨਾਉਂਦੇ ਹਾਂ, ਬਹੁਤ ਹੀ ਇੱਕ ਖੁਸ਼ੀ ਵਾਲੀ ਗੱਲ ਆ, ਪਰ ਇਹ ਤੋਂ ਵੀ ਅਹਿਮ ਆ ਕਿ ਇਹ ਸੋਚੀਏ ਕਿ ਇਹ ਕਿਉਂ ਸ਼ਹੀਦ ਹੋਏ ਸੀ। ਪੰਥ ਲਈ, ਗੁਰੂ ਗ੍ਰੰਥ ਲਈ ਸ਼ਹਾਦਤਾਂ ਦਿੱਤੀਆਂ, ਸਰਬੱਤ ਦੇ ਭਲੇ ਲਈ ਉਹੋ ਜਿਹੇ ਹਲੇਮੀ ਰਾਜ ਲਈ ਸ਼ਹਾਦਤਾਂ ਦਿੱਤੀਆਂ, ਅਤੇ ਅਸੀਂ ਉਸ ਤਰੀਕੇ ਨਾਲ ਲਾਮਬੰਦ ਹੋਣਾ ਸ਼ੁਰੂ ਹੋਈਏ, ਅਤੇ ਸ਼ੁਰੂ ਆਪਾਂ ਆਪਣੇ ਗੁਰੂ ਘਰ ਤੋਂ, ਪਿੰਡ ਤੋਂ ਕਰੀਏ, ਫੈਸਲੇ ਲੈਣ ਦਾ, ਅਗਵਾਈ ਚੁਣਨ ਦਾ। ਇਹ ਹਰ ਜਿਹੜਾ ਸਾਡਾ ਮਸਲਾ ਆ, ਉੱਧਰ ਨੂੰ ਉਹਦੇ ਹੱਲ ਵੱਲ ਨੂੰ ਜਾਣ ਵਾਲਾ ਪਹਿਲਾ ਸਟੈਪ ਆ। ਇਹ 'ਚੋਂ ਹੀ ਸਾਰੇ ਹੀ ਰਾਹ ਨਿਕਲਦੇ ਨੇ, ਅਤੇ ਇਹ ਸ਼ੁਰੂ ਤੁਹਾਡੇ ਤੋਂ ਹੋਣਾ ਆ, ਕਿਸੇ ਨੇ ਬਾਹਰੋਂ ਨਹੀਂ ਆ ਕੇ ਕਰਨਾ। ਗੁਰੂ ਦੀ ਆਸ਼ਾ, ਗੁਰੂ ਦੀ ਹਜ਼ੂਰੀ ਵਿੱਚ ਸਿਧਾਂਤ ਨੂੰ ਮੁੱਖ ਰੱਖ ਕੇ, ਪਰੰਪਰਾ ਨੂੰ ਮੁੱਖ ਰੱਖ ਕੇ ਤੁਸੀਂ ਇਹ ਇਸ ਤਰੀਕੇ ਨਾਲ ਕਰੋ, ਅਤੇ ਗੁਰੂ ਆਪਣੇ ਆਪ ਕਿਰਪਾ ਕਰੇਗਾ। ਇਹੀ ਮੇਰੀ ਸਮੁੱਚੇ ਪੰਥ ਅੱਗੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।